Hello, everybody, and welcome back to Sabbath School. ਸਾਰਿਆਂ ਨੂੰ ਸਬਤ ਸਕੂਲ ਦੇ ਵਿੱਚ ਦੁਬਾਰਾ ਅਸੀਂ ਜੀ ਆਇਆਂ ਕਹਿ ਰਹੇ ਹਾਂ। This week, lesson number 4. ਇਸ ਹਫ਼ਤੇ ਦਾ ਚੌਥਾ ਨੰਬਰ ਹੈ ਸਬਕ ਦਾ। And the title for this week's lesson is The Hard Way. ਔਰ ਇਸ ਸਬਕ ਦਾ ਜੋ ਸਿਰਲੇਖ ਹੈ ਉਹ ਹੈ ਕਠਿਨ ਰਾਹ। Now, we're just picking up where we left off last week. ਪਿਛਲੇ ਹਫ਼ਤੇ ਜੋ ਕਿ ਕਹਾਣੀ ਅੱਧ 'ਚ ਰਹਿ ਗਈ ਸੀ ਉਹਨੂੰ ਲਗਾਤਾਰ ਅੱਜ ਹਫ਼ਤੇ ਫਿਰ ਸਿੱਖਾਂਗੇ। If you remember last week, we were talking about a king named Ahaz. ਤੁਹਾਨੂੰ ਯਾਦ ਹੈ ਕਿ ਪਿਛਲੇ ਹਫ਼ਤੇ ਅਸੀਂ ਇੱਕ ਬਾਦਸ਼ਾਹ ਜਿਹਦਾ ਨਾਮ ਇਹਬ ਸੀ। So this week is kind of like part 2 to that. So let's move forward. ਔਰ ਆਓ ਅਸੀਂ ਉਹਦੀ ਕਹਾਣੀ ਅੱਗੇ ਅੱਜ ਹਫ਼ਤੇ ਦੇਖੀਏ। Now, if you remember the story, there were 12 brothers, remember? ਔਰ ਤੁਸੀਂ ਅਗਰ ਕਹਾਣੀ ਨੂੰ ਚੰਗੀ ਤਰ੍ਹਾਂ ਯਾਦ ਕੀਤਾ ਹੋਵੇ ਤਾਂ ਯਾਦ ਰੱਖੋ ਇਹ 12 ਭਰਾ ਸਨ। 2 broke off and went down south, and then the other 10 went up north. ਔਰ ਜਿਹੜੇ ਉਹਨਾਂ ਦਾ ਇਸ ਤਰ੍ਹਾਂ ਬਟਵਾਰਾ ਹੋ ਗਿਆ ਕਿ ਜਿਹੜੇ 2 ਜਣੇ ਸੀ ਉਹ ਦੱਖਣ ਵੱਲ ਚੱਲ ਗਏ ਤੇ ਬਾਕੀ ਜਿਹੜੇ 10 ਸੀ ਉਹ ਉੱਤਰ ਦੇ ਇਲਾਕੇ ਵੱਲ ਚਲੇ ਗਏ। The 2 down south were the kingdom of Judah, and the 10 up north were the kingdom of Israel. ਜਿਹੜੇ ਦੱਖਣ ਦੇ ਪਾਸੇ ਜਿਹੜੇ ਗਏ ਸੀ ਉਹ ਸਨ ਯਹੂਦਾ ਦੇ 2 ਕਬੀਲੇ ਤੇ ਜਿਹੜੇ ਉੱਤਰ ਦੇ ਪਾਸੇ ਗਏ ਉਹ ਸਨ ਉਹਨਾਂ ਨੂੰ ਇਸਰਾਏਲੀ ਕਹਿਣ ਲੱਗੇ। If you also remember the story where we left off, the kingdom of Israel up north wanted to come down and fight their brothers in the kingdom of Judah down south. ਔਰ ਜਿਹੜੇ ਤੁਸੀਂ ਉਸ ਕਹਾਣੀ ਨੂੰ ਯਾਦ ਰੱਖੋ ਕਿ ਜਿਹੜੇ ਉੱਤਰ ਦੇ ਪਾਸੇ ਇਸਰਾਏਲ ਜਿਹੜੇ 10 ਭਰਾ ਸੀ ਉਹ ਇਕੱਠੇ ਹੋ ਕੇ ਤੇ ਜਿਹੜਾ ਦੂਸਰੇ ਉਹਨਾਂ ਦੇ ਭਰਾ ਦੱਖਣ ਵੱਲ ਸਨ ਜਿਹੜੇ ਯਹੂਦੀ ਲੋਕ ਯਹੂਦੀਆਂ ਦੇ 2 ਕਬੀਲੇ ਉਹਨਾਂ ਨਾਲ ਲੜਨ ਵਾਸਤੇ ਆ ਗਏ। In the kingdom up north in Israel actually made a confederacy with another country called Syria. ਜਿਹੜੇ ਉੱਤਰ ਦੇ ਪਾਸੇ ਜਿਹੜੇ 10 ਸਨ ਸੀ ਉਹਨਾਂ ਨੇ ਇੱਕ ਉਹਨਾਂ ਦੇ ਗਵਾਂਢੀ ਮੁਲਕ ਜਿਹੜਾ ਸੀ ਜਿਹਦੇ ਨਾਲ ਸੀਰੀਆ ਸੀ ਉਹਨਾਂ ਦੇ ਨਾਲ ਹੀ ਮਿਲਾਪ ਕਰ ਲਿਆ ਇਹਨਾਂ ਦੇ ਖਿਲਾਫ ਲੜਨ ਲਈ ਜਿਹੜੇ 2 ਜਣੇ ਸਨ ਯਹੂਦੀ। So now Ahaz in that southern kingdom of Judah was in big trouble. ਔਰ ਅਸੀਂ ਹੁਣ ਦੇਖਦੇ ਹਾਂ ਕਿ ਜਿਹੜਾ ਅਹਜ਼ ਬਾਦਸ਼ਾਹ ਸੀ ਉਹ ਦੂਸਰਿਆਂ ਜਿਹੜੇ 12 ਦੇ ਨਾਲ ਲੜਨ ਵਾਸਤੇ ਤੇ ਬੜਾ ਮੁਸ਼ਕਲ ਵਿੱਚ ਫਸ ਗਿਆ। They not only had to fight their brothers, but now they got to fight in Syria. ਹੁਣ ਜਿਹੜੇ ਇਹ ਯਹੂਦੀਆਂ ਦੇ 2 ਭਰਾ ਸਨ ਇਹਨਾਂ ਨੇ ਆਪਣੇ ਭਰਾਵਾਂ ਦੇ ਨਾਲ ਹੀ ਨਹੀਂ ਬਲਕਿ ਜਿਹੜੇ ਗੁਆਂਢੀ ਇੱਕ ਹੋਰ ਮੁਲਕ ਨਾਲ ਮਿਲ ਗਿਆ ਉਹਨਾਂ ਦੇ ਨਾਲ ਮਿਲ ਕੇ ਲੜਨਾ ਪੈਣਾ ਸੀ। So Ahaz had a lot of choices to make. ਔਰ ਹੁਣ ਇਹ ਜਿਹੜਾ ਅਹਜ਼ ਬਾਦਸ਼ਾਹ ਸੀ ਇਹਨੇ ਤੇ ਬਹੁਤ ਸਾਰੇ ਫੈਸਲੇ ਕਰਨੇ ਸੀ ਕਿ ਕੀ ਫੈਸਲਾ ਕਰੇ। And if you remember the story at all, he made a whole lot of bad ones. ਔਰ ਤੁਸੀਂ ਉਹਦੀ ਕਹਾਣੀ ਵੱਲ ਦੇਖੋ ਤਾਂ ਉਹਨੇ ਬਹੁਤ ਜਿਹੜੇ ਭੈੜੇ ਫੈਸਲੇ ਕਰ ਲਏ ਦੁਸ਼ਮਣਾਂ ਤੋਂ ਬਚਣ ਵਾਸਤੇ। So we started last week seeing what we could learn from his choices and his mistakes, and we're going to continue that this week. ਔਰ ਫਿਰ ਜਿਹੜਾ ਪਿਛਲੇ ਹਫ਼ਤੇ ਦੇਖਿਆ ਕਿ ਇਸ ਬਾਦਸ਼ਾਹ ਦੀ ਜ਼ਿੰਦਗੀ ਵਿੱਚੋਂ ਜੋ ਉਸਨੇ ਫੈਸਲੇ ਕੀਤੇ ਉਹਦੇ ਤੋਂ ਅਸੀਂ ਕੀ ਸਿੱਖਿਆ ਸੀ ਤੇ ਹੁਣ ਇਸੇ ਤਰੀਕੇ ਨਾਲ ਅੱਜ ਦੇ ਸਬਕ ਵਿੱਚ ਹੀ ਉਹਦੀ ਜੀਵਨ ਦੇ ਵਿੱਚ ਜੋ ਕੁਝ ਉਸਨੇ ਫੈਸਲੇ ਕੀਤੇ ਅਸੀਂ ਕੀ ਸਿੱਖ ਸਕਦੇ ਹਾਂ। Okay, so the first thing that we see is that God gave to that king a sign that he would protect them. ਔਰ ਸਭ ਤੋਂ ਪਹਿਲਾਂ ਅਸੀਂ ਯਾਦ ਰੱਖੀਏ ਕਿ ਇਸ ਬਾਦਸ਼ਾਹ ਨੂੰ ਪ੍ਰਭੂ ਨੇ ਇੱਕ ਨਿਸ਼ਾਨ ਦਿੱਤਾ ਸੀ ਕਿ ਮੇਰਾ ਇਹ ਨਿਸ਼ਾਨ ਹੋਏਗਾ ਤੇ ਜੇ ਤੂੰ ਇਹ ਤੇ ਮੰਨ ਲੈ ਮੇਰੀ ਗੱਲ ਤੇ ਤੇਰੀ ਹਿਫਾਜ਼ਤ ਮੈਂ ਕਰਾਂਗਾ। Remember the sign? He said, I'm going to send a virgin and she shall conceive and have a child. Remember that? ਔਰ ਕੀ ਤੁਹਾਨੂੰ ਪਤਾ ਕਿ ਪ੍ਰਭੂ ਨੇ ਕਿਹਾ ਕਿ ਇੱਕ ਕੁਆਰੀ ਦੇ ਪੇਟੋਂ ਇੱਕ ਬੱਚਾ ਪੈਦਾ ਹੋਏਗਾ ਔਰ ਉਹਦੇ ਜ਼ਰੀਏ ਤੁਹਾਡੀ ਹਿਫਾਜ਼ਤ ਹੋਏਗੀ। ਯਾਦ ਹੈ ਤੁਹਾਨੂੰ? And God said to the prophet and to the king that before the kid is even old enough to understand anything or speak, I'm going to defeat Israel and Syria, so you don't have to worry about it. ਔਰ ਜਦੋਂ ਤੁਹਾਨੂੰ ਯਾਦ ਹੋਗਾ ਕਿ ਨਬੀ ਨੇ ਆਣ ਕੇ ਉਸ ਬਾਦਸ਼ਾਹ ਨੂੰ ਕਿਹਾ ਸੀ ਕਿ ਮੇਰਾ ਇੱਕ ਨਿਸ਼ਾਨ ਹੋਏਗਾ ਕਿ ਇੱਕ ਕੁਆਰੀ ਜਿਹੜੀ ਹੋਏਗੀ ਉਹ ਬੇਟਾ ਜਨੇਗੀ। ਅਗਰ ਤੂੰ ਇਸ ਨਿਸ਼ਾਨ ਦੇ ਉੱਤੇ ਇਸ ਗੱਲ ਦੇ ਉੱਤੇ ਯਕੀਨ ਕਰੇ ਤਾਂ ਮੈਂ ਤੇਰੀ ਹਿਫਾਜ਼ਤ ਜ਼ਰੂਰ ਕਰਾਂਗਾ। Well, if you know the story, Ahaz didn't listen. ਔਰ ਅਗਰ ਤੁਸੀਂ ਉਹਦੀ ਕਹਾਣੀ ਨੂੰ ਦੇਖੋ ਕਿ ਜਿਹੜਾ ਅਹਜ਼ ਬਾਦਸ਼ਾਹ ਸੀ ਉਹਨੇ ਇਹ ਗੱਲ ਦੀ ਕੋਈ ਸੋਚ ਵਿਚਾਰ ਨਹੀਂ ਕੀਤਾ। And he didn't listen because he didn't believe. ਉਹਨੇ ਇਸ ਕਰਕੇ ਨਹੀਂ ਸੋਚ ਵਿਚਾਰੀਆਂ ਕੀਤਾ ਉਹਦੇ ਉੱਤੇ ਕਿ ਉਹ ਆਪਣੇ ਪ੍ਰਭੂ ਨੂੰ ਭੁੱਲ ਗਿਆ ਸੀ, ਯਕੀਨ ਨਹੀਂ ਕੀਤਾ ਉਹਨੇ। But if you continue to read the story in Isaiah 7 and Isaiah 8, God kept his promise. ਔਰ ਅਗਰ ਤੁਸੀਂ ਇਹਨਾਂ ਯਸਾਇਆ ਦੀ ਪੁਸਤਕ ਜੋ ਕਿ ਨਬੀ ਨੇ ਲਿਖੀ ਆ ਜਿਹਦਾ ਨਾਮ ਯਸਾਇਆ ਸੀ
ਉਹਦਾ ਚੈਪਟਰ 7ਵਾਂ ਤੇ 8ਵਾਂ ਦੇ ਵਿੱਚ ਤੁਸੀਂ ਦੇਖੋ ਕਿ ਪ੍ਰਭੂ ਨੇ ਦੇਖਿਆ ਕਿ ਮੈਂ ਤੇਰੀ ਹਿਫਾਜ਼ਤ ਕਰਾਂਗਾ। God always keeps his promise. ਔਰ ਯਾਦ ਰੱਖੋ ਕਿ ਪ੍ਰਭੂ ਹਮੇਸ਼ਾ ਜੋ ਵੀ ਪ੍ਰਤਿਗਿਆ ਜਾਂ ਪ੍ਰਾਮਿਸ ਕਰਦਾ ਹੈ ਉਸ ਨੂੰ ਕਾਇਮ ਰੱਖਦਾ ਹੈ। So this teaches us that when dealing with God and his promises, we just need to be patient. ਔਰ ਇਸ ਤੋਂ ਸਾਨੂੰ ਇਹ ਸਿੱਖਣਾ ਹੋਵੇਗਾ ਕਿ ਪ੍ਰਭੂ ਤੇ ਵਿਸ਼ਵਾਸ ਕਰਨਾ ਔਰ ਜੋ ਵਾਅਦੇ ਕਰਦਾ ਹੈ ਸਾਡੇ ਲਈ ਕਿ ਤੁਹਾਡੀ ਹਿਫਾਜ਼ਤ ਹੋਏਗੀ ਉਹਦੇ ਤੇ ਸਾਨੂੰ ਸਬਰ ਦੇ ਨਾਲ ਇੰਤਜ਼ਾਰ ਕਰਨੀ ਚਾਹੀਦੀ ਹੈ। King Ahaz wanted somebody to destroy Israel and Syria, and he wanted it now. ਲੇਕਿਨ ਇਹ ਬਾਦਸ਼ਾਹ ਜਿਹੜਾ ਆਹਬ ਸੀ ਉਹ ਚਾਹੁੰਦਾ ਸੀ ਕਿ ਜਿਹੜਾ ਇਸਰਾਈਲੀ ਔਰ ਉਹਦੇ ਨਾਲ ਇੱਕ ਸੀਰੀਆ ਦਾ ਮੁਲਕ ਗੁਆਂਢੀ ਮਿਲ ਕੇ ਮੇਰੇ ਤੇ ਹਮਲਾ ਕਰ ਰਿਹਾ ਉਹ ਹੁਣੇ ਬਰਬਾਦ ਹੋਣੇ ਚਾਹੀਦੇ ਆ। Well, God promised them, relax, I'll take care of them, but it might take 2 years. ਔਰ ਪ੍ਰਭੂ ਨੇ ਉਹਨੂੰ ਕਿਹਾ ਕਿ ਦੇਖ ਬਈ ਜਿਹੜੇ ਤੈਨੂੰ ਮੈਂ ਵਿਸ਼ਵਾਸ ਕੀਤਾ ਤੂੰ ਸਬਰ ਕਰ, ਇਹ ਤੇ ਸ਼ਾਇਦ ਟਾਈਮ ਲੱਗੇਗਾ, ਤੂੰ ਸਬਰ ਕਰ, ਜੋ ਮੈਂ ਕਹਿ ਰਿਹਾ ਤੇਰੀ ਪ੍ਰੋਟੈਕਸ਼ਨ ਕਰੂੰਗਾ। Well, of course, that wasn't good enough for Ahaz. ਲੇਕਿਨ ਜਿਹੜਾ ਇਹ ਬਾਦਸ਼ਾਹ ਸੀ ਯਹੂਦੀਆਂ ਦਾ, ਕਹਾਣੀ ਤੋਂ ਪਤਾ ਕਰੋ ਤੇ ਲੱਗਦਾ ਹੈ ਕਿ ਉਹ ਬੇਸਬਰਾ ਹੋ ਗਿਆ ਸੀ। What about you? ਲੇਕਿਨ ਤੁਸੀਂ ਤੁਹਾਡੇ ਬਾਰੇ ਕੀ ਖਿਆਲ ਹੈ? When God makes a promise to you, are you willing to be patient and wait? ਕਿ ਜਦੋਂ ਪ੍ਰਭੂ ਤੁਹਾਡੇ ਨਾਲ ਵੀ ਵਿਸ਼ਵਾਸ ਕਰਦਾ ਕਿ ਕੀ ਤੁਸੀਂ ਤਿਆਰ ਜੇ ਕਿ ਉਹਦੇ ਵਿਸ਼ਵਾਸ ਵਿੱਚ ਕਾਇਮ ਰਹੀਏ, ਇੰਤਜ਼ਾਰ ਕਰੀਏ? Well, let's see what happened to Ahaz when he decided not to. ਆਓ ਦੇਖੀਏ ਕਿ ਇਹ ਬਾਦਸ਼ਾਹ ਜਿਹੜਾ ਸੀ ਯਹੂਦੀਆਂ ਦਾ, ਉਹਦੇ ਨਾਲ ਫਿਰ ਕੀ ਹੋਇਆ ਜਦੋਂ ਉਹਨੇ ਪ੍ਰਭੂ ਦੀ ਪ੍ਰਤਿਗਿਆ ਦੇ ਉੱਤੇ ਇੰਤਜ਼ਾਰ ਨਹੀਂ ਕੀਤਾ, ਸਬਰ ਨਹੀਂ ਕੀਤਾ। Well, the first thing that happened is King Ahaz decided, rather than praying and asking God, he decided to ask help from another country called Assyria. ਔਰ ਇਹ ਬਾਦਸ਼ਾਹ ਜਿਹੜਾ ਸੀ ਇਤੋਂ ਕਿ ਉਹ ਪ੍ਰਭੂ ਦੀ ਇੰਤਜ਼ਾਰ ਕਰਦਾ, ਉਹਨੇ ਇੱਕ ਮੁਲਕ ਜਿਹੜਾ ਸੀ ਜਿਹਦੇ ਨਾਲ ਸੀਰੀਆ ਸੀ ਉਹਦੇ ਨਾਲ ਗੱਲਬਾਤ ਕਰ ਲਈ ਕਿ ਮੇਰੀ ਮਦਦ ਵਾਸਤੇ ਆ। Now, of course, this was offensive to God. ਔਰ ਜਦੋਂ ਇੱਦਾਂ ਦਾ ਉਸਨੇ ਫੈਸਲਾ ਕਰ ਲਿਆ ਤੇ ਪ੍ਰਭੂ ਦੇ ਦਿਲ ਨੂੰ ਦੁੱਖ ਹੋਇਆ। The people of Assyria were wicked. ਕਿਉਂਕਿ ਉਸ ਮੁਲਕ ਦੇ ਜਿਹੜੇ ਨਿਵਾਸੀ ਸੀ ਉਹ ਤੇ ਬੜੇ ਬੁਰੇ ਲੋਕ ਸਨ। I'm talking like medieval wicked. ਔਰ ਜਿੱਦਾਂ ਕਿ ਉਹਨੂੰ ਕਹਿੰਦੇ ਨੇ ਕਿ ਮਿਡ-ਈਵਲ ਦਾ ਜਿਹੜਾ ਸਮਾਂ ਸੀ ਉਸ ਜ਼ਮਾਨੇ ਦੇ ਲੋਕ ਜਿਹੜੇ ਸੀ ਕਿੰਨੇ ਜ਼ੁਲਮ ਕਰਦੇ ਸੀ। So imagine how God felt when Ahaz turned to them for help instead of him. ਔਰ ਦੇਖੋ ਕਿ ਪ੍ਰਭੂ ਦੇ ਦਿਲ ਵਿੱਚ ਇਹ ਕਿਸ ਤਰ੍ਹਾਂ ਦੇ ਵਿਚਾਰੇ ਹੋਏ ਹੋਣਗੇ ਕਿ ਜਿਹੜਾ ਕਿ ਸੱਚਾ ਪ੍ਰਭੂ ਔਰ ਸ਼ਕਤੀਵਾਨ ਪ੍ਰਭੂ ਬਚਾਉਣ ਦੇ ਲਾਇਕ ਹੈ ਉਸ ਨੂੰ ਛੱਡ ਕੇ ਤੇ ਉਹ ਜਿਹੜੇ ਬੁਰਿਆਰ ਲੋਕ ਜਿਹੜੇ ਸੀ, ਭੈੜੇ ਲੋਕ ਸੀ, ਜ਼ੁਲਮ ਕਰਦੇ ਸੀ, ਉਹਨਾਂ ਤੇ ਵਿਸ਼ਵਾਸ ਕਰ ਲਿਆ। Well, that's what he did. ਹਾਂ, ਦੇਖੋ ਕਿ ਉਹਨੇ ਪ੍ਰੇਦੇ ਕੀਤਾ। And I'm sure in his mind, on paper, it probably looked like a good idea. ਹਾਂ, ਹੋ ਸਕਦਾ ਕਿ ਜਦੋਂ ਉਹਦੇ ਨਾਲ ਉਹਨਾਂ ਨੇ ਪ੍ਰਾਮਿਸ ਕਰ ਲਿਆ ਦੋਵਾਂ ਦੂਸਰੇ ਮੁਲਕਾਂ ਦੇ ਨਾਲ ਲਿਖ ਲਿਖਾਤ ਕਰ ਲਈ ਤੇ ਉਹ ਜਦੋਂ ਲਿਖਤ ਦੇ ਉੱਤੇ ਤੇ ਉਹਨੂੰ ਬੜਾ ਚੰਗਾ ਲੱਗਾ ਵੀ ਬੜੇ ਹੁਣ ਤੇ ਸਾਡੇ ਬਿਆਨ ਜਿਹੜੇ ਪੱਕੇ ਹੋ ਗਏ ਨੇ। So what did the king of Assyria do? ਔਰ ਫਿਰ ਇਹ ਸੀਰੀਆ ਦਾ ਬਾਦਸ਼ਾਹ ਜਿਹਦੇ ਨਾਲ ਉਹਨੇ ਗੱਲਬਾਤ ਕਰ ਲਈ, ਸਲਾਹ ਕਰ ਲਈ ਵੀ ਮੇਰੀ ਮਦਦ ਕਰਨ ਲਈ ਆ, ਉਹਨੇ ਫਿਰ ਕੀ ਕੀਤਾ ਆਣ ਕੇ? What else would he do? Double cross. ਔਰ ਉਹਨੇ ਫਿਰ ਕੀ ਕੀਤਾ? ਉਹਦੀ ਨਜ਼ਰ ਦੋਹਾਂ ਪਾਸਿਆਂ ਤੋਂ ਫਾਇਦਾ ਲੈਣ ਦੀ ਹੋ ਗਈ। He defeated Israel and Syria, but then he came down and attacked Judah too. ਉਹਨੇ ਇਸ ਤਰ੍ਹਾਂ ਕੀਤਾ ਕਿ ਜਿਹੜੇ ਉਹਦੇ ਭਰਾ ਇਸਰਾਈਲੀ ਸੀ, 10 ਕਬੀਲੇ ਸੀ, ਉਹਨਾਂ ਨੂੰ ਵੀ ਉਹਨੇ ਫਤਿਹ ਕਰ ਲਿਆ, ਬਰਬਾਦ ਕਰ ਲਿਆ ਤੇ ਮੁੜ ਕੇ ਫਿਰ ਯਹੂਦਾ ਦਾ ਬਾਦਸ਼ਾਹ ਆਹਾਜ਼ ਬਾਦਸ਼ਾਹ ਜਿਹੜਾ ਸੀ ਇਹਨੂੰ ਵੀ ਉਹਨੇ ਘੇਰ ਲਿਆ। Well, you know, when you make friends with Satan, who needs enemies, right? ਔਰ ਜਦੋਂ ਤੁਸੀਂ ਸ਼ੈਤਾਨ ਨੂੰ ਆਪਣਾ ਦੋਸਤ ਬਣਾ ਲਿਓ ਤੇ ਫਿਰ ਤੁਹਾਨੂੰ ਹੋਰ ਦੁਸ਼ਮਣ ਲੱਭਣ ਦੀ ਜ਼ਰੂਰਤ ਨਹੀਂ ਹੈ। But there's good news. ਲੇਕਿਨ ਇਹਦੇ ਵਿੱਚ ਇੱਕ ਅੱਛੀ ਖੁਸ਼ਖਬਰੀ ਵੀ ਹੈ। When you read the story of how Assyria and Egypt attacked Judah, God still protected them. ਜਦੋਂ ਤੁਸੀਂ ਇਸ ਕਹਾਣੀ ਨੂੰ ਦੇਖਦੇ ਹੋ ਕਿ ਜਦੋਂ ਅਸੀਰੀਆ ਨੇ ਲਾਗੇ ਦਾ ਗੁਆਂਢੀ ਜਿਹੜਾ ਮਿਸਰ ਸੀ ਦੋਨਾਂ ਨੇ ਆਣ ਕੇ ਇਸ ਬਾਦਸ਼ਾਹ ਦੇ ਉੱਤੇ ਜਦੋਂ ਹਮਲਾ ਕੀਤਾ। So then we see God again speaking to Isaiah. ਔਰ ਫਿਰ ਅਸੀਂ ਦੇਖਦੇ ਹਾਂ ਕਿ ਫਿਰ ਯਸਾਇਆ ਉਸ ਵੇਲੇ ਜੋ ਨਬੀ ਸੀ ਉਹਦੇ ਦੁਆਰਾ ਫਿਰ ਉਹ ਪ੍ਰਭੂ ਗੱਲਬਾਤ ਕਰ ਰਿਹਾ ਹੈ। And his basic message to Isaiah was, you see those guys over there? Don't do what they're doing. ਔਰ ਉਹਦਾ ਅਸਲ ਦੇ ਵਿੱਚ ਜਿਹੜਾ ਸੰਦੇਸ਼ ਸੀ ਪ੍ਰਭੂ ਵੱਲੋਂ ਯਸਾਇਆ ਦੇ ਦੁਆਰਾ
ਬਾਦਸ਼ਾਹ ਨੂੰ ਉਹਨੇ ਕਿਹਾ ਕਿ ਆਹ ਦੇਖ ਜਿਹੜੇ ਤੇਰੇ ਲੋਕ ਨੇ ਇਹਨਾਂ ਦੇ ਨਾਲ ਕੀ ਕੁਛ ਹੋ ਰਿਹਾ ਹੈ। Don't talk like them, don't act like them. ਔਰ ਇਹ ਜਿਹੜੇ ਤੇਰੇ ਨਾਲ ਆਣ ਕੇ ਵਸ ਗਏ ਨੇ ਪਰਦੇਸੀ ਲੋਕ ਜਿਹੜੇ ਤੇਰੇ ਤੇ ਜੇਤੂ ਹੋ ਗਿਆ, ਉਹਨਾਂ ਵਾਂਗੂ ਤੂੰ ਆਪਣਾ ਚਾਲ ਚੱਲਣ ਨਾ ਕਰ, ਉਹਨਾਂ ਦੀ ਬੋਲੀ ਨਾ ਬੋਲ ਤੇ ਉਹਨਾਂ ਦੇ ਕੰਮ ਨਾ ਕਰ। He even told Isaiah, don't even be afraid of the things that all of those other people are afraid of. ਔਰ ਫਿਰ ਯਸਾਇਆ ਨੇ ਇਹ ਵੀ ਕਿਹਾ ਕਿ ਇਹ ਜਿਹੜੇ ਤੇਰੇ ਦੁਸ਼ਮਣ ਆ, ਜਿੱਦਾਂ ਲੋਕੀ ਇਹਨਾਂ ਕੋਲੋਂ ਹੁਣ ਡਰਦੇ ਨੇ, ਉਹ ਤੂੰ ਏਦਾਂ ਨਾ ਕਰ। He said, look, just be afraid of me. If you're afraid of me and you recognize that I'm on your side, you don't need to be afraid of anything else. ਪ੍ਰਭੂ ਨੇ ਆਪਣੇ ਨਬੀ ਦੇ ਦੁਆਰਾ ਕਿਹਾ ਕਿ ਪ੍ਰਭੂ ਤੈਨੂੰ ਕਹਿ ਰਿਹਾ ਕਿ ਤੂੰ ਮੇਰੇ ਤੋਂ ਡਰ, ਉਹ ਜਿਹੜੀ ਮੈਂ ਗੱਲ ਕਰ ਰਿਹਾ, ਤੂੰ ਅਗਰ ਤੂੰ ਉਸ ਗੱਲ ਨੂੰ ਉੱਤੇ ਯਕੀਨ ਕਰ ਲੈ ਤੇ ਤੈਨੂੰ ਫਿਰ ਡਰਨ ਦੀ ਜ਼ਰੂਰਤ ਨਹੀਂ ਇਹਨਾਂ ਦੇ ਕੋਲੋਂ। In the New Testament, in the Gospel of Matthew, Jesus said this. ਔਰ ਨਵੇਂ ਨੇਮ ਦੇ ਵਿੱਚ ਫਿਰ ਪ੍ਰਭੂ ਯਿਸੂ ਮਸੀਹ ਨੇ ਜਨਮ ਲੈ ਕੇ ਉਹਨੇ ਇਸ ਤਰ੍ਹਾਂ ਕਿਹਾ ਆਪਣੇ ਲੋਕਾਂ ਨੂੰ। He said, you see all these people out there? He said, don't worry about these cats. All they can do is kill you. ਔਰ ਫਿਰ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਉਸ ਵੇਲੇ ਉਹਦੇ ਜਿਹੜੇ ਵਿਸ਼ਵਾਸੀ ਸਨ ਕਿ ਸਾਨੂੰ ਵੀ ਕਹਿ ਰਿਹਾ ਕਿ ਜਿਹੜੇ ਤੁਹਾਡੇ ਪਾਸੇ ਜਿਹੜੇ ਨੇ ਤੁਹਾਨੂੰ ਘੇਰਨਾ ਚਾਹੁੰਦੇ ਆ, ਜਿਹੜੇ ਤੁਹਾਡੇ ਦੁਸ਼ਮਣ ਆ, ਇਹਨਾਂ ਦੀ ਪਰਵਾਹ ਨਾ ਕਰੋ, ਇਹਨਾਂ ਤੋਂ ਡਰੋ ਨਾ। But all they can kill is your body. But fear me, because I can kill both body and soul. ਉਹਨਾਂ ਕਿਹਾ ਕਿ ਇਹ ਤੁਹਾਡੇ ਜਿਹੜੀ ਆ ਜਿਸਮ ਨੂੰ ਬਰਬਾਦ ਕਰ ਸਕਦੇ ਨੇ, ਲੇਕਿਨ ਮੇਰੇ ਤੋਂ ਡਰੋ, ਮੈਂ ਤੁਹਾਡੇ ਜਿਸਮ ਨੂੰ ਵੀ ਤੁਹਾਡੀ ਰੂਹ ਨੂੰ ਵੀ ਜਿਹੜਾ ਉਹਦੀ ਹਿਫਾਜ਼ਤ ਕਰ ਸਕਦਾ, ਤੁਹਾਨੂੰ ਜਿੰਦਾ ਰੱਖ ਸਕਦਾ ਹਾਂ। And so what God said to Isaiah and what Jesus said in Matthew is very similar. ਔਰ ਜੋ ਕਿ ਯਸਾਇਆ ਨਬੀ ਦੇ ਦੁਆਰਾ ਉਸ ਬਾਦਸ਼ਾਹ ਨੂੰ ਜਿਹੜੀ ਗੱਲ ਕਹੀ ਪ੍ਰਭੂ ਨੇ, ਔਰ ਜਿਹੜੀ ਅੱਜ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਤੇ ਪ੍ਰਗਟ ਹੋ ਕੇ ਆਪਣੇ ਵਿਸ਼ਵਾਸੀਆਂ ਨੂੰ ਜੋ ਇਹੀ ਗੱਲ ਕਹਿ ਰਹੇ ਨੇ। So another thing that God talked to Isaiah about was about things that the kingdom of Judah were believing. ਔਰ ਫਿਰ ਦੂਸਰੀ ਗੱਲ ਜਿਹੜੀ ਸੀ ਯਸਾਇਆ ਨਬੀ ਦੇ ਦੁਆਰਾ ਪ੍ਰਭੂ ਨੇ ਯਹੂਦੀਆਂ ਨੂੰ, ਆਪਣੇ ਲੋਕਾਂ ਨੂੰ ਜਿਹੜੇ ਉਹ ਤੋਂ ਮੁਨਕਰ ਹੋ ਚੁੱਕੇ ਸਨ, ਕਿ ਜਿਹੜੇ ਭੈੜੇ ਕੰਮ ਜਾਂ ਝੂਠ ਝਾਟ ਬੋਲ ਰਹੇ ਨੇ ਇਹ ਦੂਸਰੇ ਲੋਕ, ਤੁਸੀਂ ਵੀ ਇੱਦਾਂ ਨਾ ਕਰੋ, ਜਾਂ ਤੁਹਾਡੇ ਵਿੱਚੋਂ ਵੀ ਜਿਹੜੇ ਇੱਦਾਂ ਦੇ ਹੋ ਗਏ ਨੇ ਉਹ ਵੀ ਰੁਕ ਜਾਣ। When you look at Isaiah chapter 8, ਜਦੋਂ ਯਸਾਇਆ ਦੀ ਪੁਸਤਕ ਉਹਦੇ 8ਵੇਂ ਅਧਿਆਇ ਵਿੱਚ ਤੁਸੀਂ ਦੇਖੋ, God's people had turned to going to witches and wizards and all of this sorcery and stuff. ਔਰ ਉਹਦੇ ਵਿੱਚ ਜਦੋਂ ਤੁਸੀਂ ਦੇਖੋ ਤੇ ਜਿਹੜੇ ਯਹੂਦੀਆਂ ਦੇ ਵਿੱਚ ਲੋਕ ਸਨ, ਉਹਨਾਂ ਦੇ ਵਿੱਚੋਂ ਉਹ ਸੀਰੀਆ ਦੇ ਲੋਕ ਜਿਹੜੇ ਸੀ ਉਹਨਾਂ ਵਾਂਗੂ ਭੂਤ ਪ੍ਰੇਤਾਂ ਨੂੰ ਮੰਨਣ ਵਾਲੇ, ਜਾਦੂ ਟੂਣੇ ਕਰਨ ਵਾਲੇ ਜਿਹੜੇ ਸੀ, ਉਹਨਾਂ ਦੇ ਕੋਲ ਉਹਨਾਂ ਜਾਣਾ ਸ਼ੁਰੂ ਕਰ ਦਿੱਤਾ। Now, anytime God's people think that the best idea they can come up with is to try to communicate with the dead, we're lost. ਔਰ ਜਦ ਕਦੇ ਵੀ ਪ੍ਰਭੂ ਦੇ ਲੋਕ ਜਾਦੂ ਟੂਣਿਆਂ ਦੇ ਵਿੱਚ ਫਸ ਕੇ ਤੇ ਭੂਤ ਪ੍ਰੇਤਾਂ ਦੀ ਮਦਦ ਲੈਣੀ ਸ਼ੁਰੂ ਕਰ ਦੇਣ ਤੇ ਸਮਝ ਲਓ ਕਿ ਬਰਬਾਦੀ ਆ ਗਈ ਹੈ। The dead can't help you. ਕਿਉਂਕਿ ਜਿਹੜੇ ਮੁਰਦੇ ਨੇ ਉਹ ਤੇ ਮਰ ਚੁੱਕੇ, ਉਹ ਸਾਡੀ ਕਦੇ ਵੀ ਮਦਦ ਨਹੀਂ ਕਰ ਸਕਦੇ। In fact, God said, why are you turning to the dead when you have a living God here that you can talk to? ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਜਿਹੜੇ ਮੁਰਦੇ ਨੇ ਉਹਨਾਂ ਦੇ ਕੋਲੋਂ ਕਿਉਂ ਤੁਸੀਂ ਮਦਦ ਲਈ ਜਾਂਦੇ ਹੋ? ਮੈਂ ਜਦੋਂ ਜਿੰਦਾ ਪਰਮੇਸ਼ਵਰ ਹਾਂ, ਮੇਰੇ ਕੋਲ ਕਿਉਂ ਨਹੀਂ ਆਉਂਦੇ? No. Look, no spell. ਔਰ ਯਾਦ ਰੱਖੋ ਕਿ ਕਿਸੇ ਤਰ੍ਹਾਂ ਦਾ ਵੀ ਜਾਦੂ, no witchcraft, no magic words and chants. ਔਰ ਕਿਸੇ ਤਰ੍ਹਾਂ ਦਾ ਵੀ ਜੋ ਭੂਤ ਪ੍ਰੇਤਾਂ ਦਾ ਸਾਇਆ ਜਿਹੜਾ ਹੈ, no funny weird dolls and all that other stuff. ਔਰ ਇਹ ਜਿਹੜੇ ਹੋਰ ਤਰ੍ਹਾਂ ਦੇ ਜੰਤਰ ਮੰਤਰ ਨੇ ਨਿਸ਼ਾਨਾਂ ਦੇ ਦੁਆਰਾ, all of that silliness. ਔਰ ਇਹ ਬੇਅਰਥ ਨੇ। That's not the hope of the Christian. ਮਸੀਹੀ ਲੋਕਾਂ ਦਾ ਇਹਨਾਂ ਦੇ ਵਿੱਚ ਕੋਈ ਉਮੀਦ ਨਹੀਂ ਆ। ਮਸੀਹੀ ਲੋਕਾਂ ਦੀ God is our hope. ਸਾਡੀ ਉਮੀਦ ਜਿੰਦਾ ਖੁਦਾ ਜਿਹੜਾ ਹੈ ਉਹਦੇ ਵਿੱਚ ਹੈ, ਉਹਦੇ ਪਾਸੋਂ ਉਮੀਦ ਮਿਲਦੀ ਹੈ। But it's important for us to believe what God says. ਇਸ ਕਰਕੇ ਬੜਾ ਜ਼ਰੂਰੀ ਹੈ ਕਿ ਅਸੀਂ ਉਸ ਗੱਲ ਤੇ ਅਟਲ ਰਹੀਏ ਜੋ ਕਿ ਪ੍ਰਭੂ ਕਹਿੰਦਾ ਹੈ। So, for instance, when God says the dead are dead, you need to believe that. ਔਰ ਇਸ ਕਰਕੇ ਜਦੋਂ ਪ੍ਰਭੂ ਕਹਿ ਰਿਹਾ ਆਪਣੀ ਬਾਣੀ ਦੇ ਵਿੱਚ ਕਿ ਜਿਹੜੇ ਮੁਰਦੇ ਨੇ ਉਹ ਮੁਰਦਾ ਨੇ, ਉਹ ਸਾਨੂੰ ਫਿਰ ਯਕੀਨ ਕਰ ਲੈਣਾ ਚਾਹੀਦਾ ਕਿ ਹਾਂ, ਮੁਰਦੇ ਜਿਹੜੇ ਆ ਉਹ ਸਾਡੀ ਹੈਲਪ ਨਹੀਂ ਕਰ ਸਕਦੇ। We need to stay loyal to God and believe every word that comes out of his mouth. ਸਾਨੂੰ ਪ੍ਰਭੂ ਦੇ ਨਾਲ ਅਟਲ ਵਿਸ਼ਵਾਸ ਦੇ ਵਿੱਚ ਕਾਇਮ ਰਹਿਣਾ ਚਾਹੀਦਾ ਹੈ। Okay, let's take a look at this quote in closing. ਆਓ ਫਿਰ ਆਖਰ ਦੇ ਵਿੱਚ ਅੰਤ ਵਿੱਚ ਆ ਦੇਖੀ ਅਸੀਂ ਜੋ ਕਿ
ਇੱਥੇ ਲਿਖਿਆ ਹੋਇਆ ਹੈ, ਇੱਥੇ ਵਿਚਾਰ ਕਰੀਏ। The first thing it says is that all of our minds need to be fixed on God. ਔਰ ਇਹ 'ਚ ਸਭ ਤੋਂ ਜਿਹੜੀ ਪਹਿਲੀ ਗੱਲ ਕਹੀ ਗਈ ਆ ਕਿ ਸਾਡਾ ਜੋ ਵਿਸ਼ਵਾਸ ਹੈ ਉਹ ਹਮੇਸ਼ਾ ਪ੍ਰਭੂ ਦੇ ਉੱਤੇ ਅਟਲ ਰਹਿਣਾ ਚਾਹੀਦਾ ਹੈ। And then the quote goes on to say that if somehow our eyes could be opened and we could see the spiritual dimension, we would see evil angels all around us trying to kill us. ਔਰ ਇਸ ਤਰ੍ਹਾਂ ਵੀ ਹੋ ਸਕਦਾ ਕਿ ਕਦੇ-ਕਦੇ ਕਾਸ਼ ਕਿ ਸਾਡੀਆਂ ਅੱਖਾਂ ਤੋਂ ਪਰਦਾ ਲੱਥ ਜਾਏ ਤੇ ਅਸੀਂ ਦੇਖ ਸਕੀਏ ਕਿ ਸਾਡੇ ਚਾਰੇ ਪਾਸੇ ਜਿਹੜੇ ਬੁਰੇ ਫਰਿਸ਼ਤੇ ਨੇ, ਬੁਰੇ ਜਿਹੜੇ ਅਸਮਾਨ ਤੋਂ ਸ਼ੈਤਾਨ ਦੇ ਫਰਿਸ਼ਤੇ ਨੇ, ਉਹਨਾਂ ਨੇ ਚਾਰੇ ਪਾਸੇ ਸਾਨੂੰ ਘੇਰਿਆ ਹੋਇਆ ਹੈ ਕਿ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਭੂ ਤੋਂ ਦੂਰ ਲੈ ਜਾਣ। But the same way evil angels are trying to destroy us, good angels are trying to save us. ਦੂਸਰੇ ਪਾਸੇ ਜਿੱਥੇ ਕਿ ਸ਼ੈਤਾਨ ਉਹਦੇ ਫਰਿਸ਼ਤੇ ਸਾਨੂੰ ਪ੍ਰਭੂ ਤੋਂ ਤੋੜਨਾ ਚਾਹੁੰਦੇ ਨੇ, ਦੂਸਰੇ ਬੰਨੇ ਸਾਡੀ ਮਦਦ ਦੇ ਵਾਸਤੇ ਪ੍ਰਭੂ ਦੇ ਜਿਹੜੇ ਸਵਰਗਦੂਤ ਨੇ ਉਹ ਸਾਡੀ ਹੈਲਪ ਦੇ ਵਾਸਤੇ ਜਾਂ ਸਾਡੀ ਮਦਦ ਵਾਸਤੇ ਵੀ ਤਿਆਰ ਰਹਿੰਦੇ ਨੇ। So in summary, let's not be like Ahaz. ਔਰ ਨਿਚੋੜ ਹੈ ਕਿ ਆਓ ਅਸੀਂ ਉਸ ਬਾਦਸ਼ਾਹ ਜੋ ਯਹੂਦੀਆਂ ਦਾ ਬਾਦਸ਼ਾਹ ਏਹਬ ਸੀ ਉਹਦੇ ਵਾਂਗੂ ਫੈਸਲੇ ਕਰਕੇ ਪ੍ਰਭੂ ਤੋਂ ਦੂਰ ਨਾ ਹੋਈਏ। Let's trust God. ਆਓ ਪ੍ਰਭੂ ਦੇ ਉੱਤੇ ਵਿਸ਼ਵਾਸ ਕਰੀਏ। Let's be patient and wait on him to fulfill his promises. ਔਰ ਸਬਰ ਦੇ ਨਾਲ ਜੋ ਪ੍ਰਭੂ ਸਾਡੇ ਨਾਲ ਪ੍ਰੋਮਿਸ ਕਰਦੇ ਜਾਂ ਵਾਅਦਾ ਕਰਦੇ ਨੇ, ਸਬਰ ਦੇ ਨਾਲ ਉਹਦੀ ਇੰਤਜ਼ਾਰ ਕਰੀਏ ਕਿ ਉਹ ਜੋ ਸਾਡੇ ਨਾਲ ਪੱਕਾ ਵਿਸ਼ਵਾਸ ਹੋਇਆ ਹੈ ਉਹ ਪੂਰਾ ਹੋਏਗਾ। Let's never disobey, even if it looks like it would make sense to do so. ਔਰ ਆਓ ਪ੍ਰਭੂ ਦੇ ਉੱਤੋਂ ਆਪਣਾ ਵਿਸ਼ਵਾਸ ਦੂਰ ਨਾ ਕਰੀਏ। ਕਦੇ-ਕਦੇ ਬੇਸ਼ੱਕ ਇੱਦਾਂ ਵੀ ਲੱਗੇ ਕਿ ਥੋੜਾ ਜਿਹਾ ਪਿੱਛੇ ਹੋ ਜਾਈਏ ਤੇ ਕੋਈ ਫਰਕ ਨਹੀਂ ਪੈਂਦਾ, ਔਰ ਇੱਦਾਂ ਵੀ ਨਾ ਕਰੀਏ। And let's believe God. Let's not worship lies and demons and witchcraft. ਆਓ ਪ੍ਰਭੂ ਦੀ ਉਪਾਸਨਾ ਕਰੀਏ, ਪ੍ਰਭੂ ਦੇ ਪਾਸ ਰਹੀਏ, ਨਾ ਕਿ ਭੂਤ ਪ੍ਰੇਤਾਂ ਦੇ ਕਿਸੇ ਹੋਰ ਢੰਗ ਤਰੀਕਿਆਂ ਦੇ ਮਗਰ ਲੱਗ ਕੇ ਤੇ ਸ਼ੈਤਾਨ ਦੀ ਪੂਜਾ ਸ਼ੁਰੂ ਕਰ ਦਈਏ। Let's not believe anything that contradicts the word of God. ਉਸ ਗੱਲ ਦੇ ਉੱਤੇ ਕਦੇ ਵੀ ਵਿਸ਼ਵਾਸ ਨਾ ਕਰੀਏ, ਕਦੇ ਵੀ ਨਾ ਚੱਲੀਏ ਜੋ ਕਿ ਪ੍ਰਭੂ ਦੀ ਬਾਣੀ ਜੋ ਬਾਈਬਲ ਹੈ ਉਹਦੇ ਮੁਤਾਬਕ ਨਾ ਹੋਵੇ। So that brings us to the end of this week's lesson. ਇਸ ਹਫ਼ਤੇ ਦਾ ਜਿਹੜਾ ਸਾਡਾ ਸਬਕ ਸੀ ਅਸੀਂ ਅੰਤ ਵਿੱਚ ਪਹੁੰਚ ਚੁੱਕੇ ਹਾਂ। As always, me and my dad had a great time studying with you this week. ਔਰ ਹਮੇਸ਼ਾ ਅਸੀਂ ਦੋਵੇਂ ਤੁਹਾਡੇ ਨਾਲ ਪ੍ਰਭੂ ਦੀ ਬਾਣੀ ਵਿੱਚੋਂ ਸਿੱਖ ਕੇ ਤੁਹਾਨੂੰ ਦੱਸ ਕੇ ਬਹੁਤ ਆਨੰਦ ਪ੍ਰਾਪਤ ਕਰਦੇ ਹਾਂ। We look forward to reading all of your comments down in the comment section. ਔਰ ਜਿਹੜੇ ਕਦੇ ਤੁਸੀਂ ਇਸ ਲੈਸਨ ਨੂੰ ਜਾਂ ਸਬਕਾਂ ਨੂੰ ਪੜ੍ਹ ਕੇ ਪਿੱਛੇ ਜੋ ਕੁਝ ਵੀ ਲਿਖਦੇ ਹੋ, ਅਸੀਂ ਪੜ੍ਹ ਕੇ ਬਹੁਤ ਆਨੰਦ ਮਾਣਦੇ ਹਾਂ ਔਰ ਤੁਹਾਡਾ ਧੰਨਵਾਦ ਵੀ ਕਰਦੇ ਹਾਂ। So until next week, as always, me and my dad, we commend unto you the Bible. ਆਉਣ ਵਾਲੇ ਸਮੇਂ ਤੱਕ ਹਮੇਸ਼ਾ ਵਾਂਗੂ ਅਸੀਂ ਦੋਵੇਂ ਮਿਲ ਕੇ ਤੁਹਾਡੀ ਇੰਤਜ਼ਾਰ ਕਰਾਂਗੇ ਅਗਲੇ ਹਫ਼ਤੇ ਫਿਰ ਮਿਲਣ ਦੀ। Now my dad's going to pray and offer you a blessing. ਹੁਣ ਅਸੀਂ ਮਿਲ ਕੇ ਪ੍ਰਾਰਥਨਾ ਕਰਾਂਗੇ। ਲੈਟਸ ਪ੍ਰੇ। ਸਰਵਸ਼ਕਤੀਮਾਨ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਹਾਡੀ ਪਵਿੱਤਰ ਬਾਣੀ ਬਾਈਬਲ ਵਿੱਚੋਂ ਜੋ ਕਿ ਪੁਰਾਣੇ ਜ਼ਮਾਨੇ ਵਿੱਚ ਤੇਰੇ ਲੋਕਾਂ ਨੇ ਜੋ ਗਲਤੀਆਂ ਕੀਤੀਆਂ ਔਰ ਜਿਨ੍ਹਾਂ ਨੇ ਤੇਰੇ ਤੋਂ ਵਿਸ਼ਵਾਸ ਚੁੱਕ ਲਿਆ, ਉਹਨਾਂ ਦਾ ਕੀ ਹਸ਼ਰ ਹੋਇਆ, ਲੇਕਿਨ ਅਸੀਂ ਇਹਦੇ ਨਾਲ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਫਿਰ ਵੀ ਆਪਣੇ ਨਬੀਆਂ ਦੇ ਜ਼ਰੀਏ ਬਾਈਬਲ ਦੇ ਜ਼ਰੀਏ ਲੋਕਾਂ ਨੂੰ ਗੱਲਬਾਤ ਕਰਕੇ ਤੇ ਆਪਣੀ ਮਹਾਨਤਾ ਦੱਸੀ ਕਿ ਤੁਸੀਂ ਜੇ ਵਾਪਸ ਆ ਜਾਓ ਤਾਂ ਪ੍ਰਭੂ ਸਾਨੂੰ ਮਾਫ ਕਰਨ ਲਈ ਤਿਆਰ ਹੈ। ਸੋ ਪ੍ਰਭੂ, ਤਮਾਮ ਅੱਜ ਲੈਸਨ ਦੇ ਸੁਣਨ ਵਾਲਿਆਂ ਨੂੰ ਤੁਸੀਂ ਇੰਨੀ ਬਰਕਤ ਦਿਓ ਕਿ ਉਹਨਾਂ ਦੇ ਦਿਲਾਂ ਦੇ ਉੱਤੇ ਅੱਜ ਦੀ ਬਾਣੀ ਦਾ ਜੋ ਸਬਕ ਸੀ ਇੰਨਾ ਅਸਰ ਕਰੇ ਕਿ ਉਹ ਆਪਣੀਆਂ ਚਾਲਾਂ ਤੋਂ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਸੀ ਬੇਮੁਖ ਹੋ ਕੇ ਪ੍ਰਭੂ ਦੇ ਪਾਸ ਆਉਣ, ਤੁਹਾਡੇ ਤੋਂ ਬਹੁਤ ਸਾਰਾ ਆਨੰਦ ਮਾਣਨ। ਪ੍ਰਭੂ ਯਿਸੂ ਮਸੀਹ ਦੇ ਨਾਂ ਤੇ ਮੰਗਦੇ ਹਾਂ, ਆਮੀਨ। Amen.